ਅਗਰ ਜੀ ਪਲੀਜ਼ ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਤੁਹਾਡਾ ਹਰੇਕ ਵੀਡੀਓ ਸ਼ੇਅਰ ਕੀਤਾ ਲੱਖਾਂ ਜ਼ਿੰਦਗੀਆਂ ਬਚਾ ਰਿਹਾ। ਜੋ ਮਰੀਜ਼ ਘਰਾਂ ਦੇ ਵਿੱਚ ਬੰਦ ਪਏ ਨੇ, ਕਿਸੜ ਕਿਸੜ ਕੇ, ਸਿਸਕ ਸਿਸਕ ਕੇ, ਚਾਰ ਦੀਵਾਰੀ ਦੇ ਵਿੱਚ ਬੰਦ ਹੋ ਕੇ ਮਰ ਰਹੇ ਨੇ, ਉਹਨਾਂ ਦੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਪਾ ਸਕਦੇ ਹੋ। ਤੁਹਾਡਾ ਇੱਕ ਸ਼ੇਅਰ ਕੀਤਾ ਹਜ਼ਾਰੋਂ ਨਹੀਂ ਲੱਖਾਂ ਜ਼ਿੰਦਗੀਆਂ ਬਚਾ ਰਿਹਾ। ਤੁਹਾਨੂੰ SHSG ਕੇਅਰ ਸੈਂਟਰ ਮਦਨ ਏੜੀ ਅੰਦਰ ਲੈ ਕੇ ਚੱਲ ਰਿਹਾ, ਜਿੱਥੇ ਤੁਹਾਡੇ ਸਹਿਯੋਗ ਦੇ ਨਾਲ ਹਜ਼ਾਰਾਂ ਲੋਕਾਂ ਦੀ ਜ਼ਿੰਦਗੀਆਂ ਬਚਾਈਆਂ ਜਾ ਰਹੀਆਂ ਨੇ। ਆਪਣਾ ਸੇਵਾ ਸਹਿਯੋਗ ਸ਼ੇਅਰ ਕਰਕੇ ਜ਼ਰੂਰ ਪਾਇਓ, ਤੁਹਾਡੇ ਤੋਂ ਹੱਥ ਜੋੜ ਕੇ ਬੇਨਤੀਆਂ ਨੇ। ਵਾਹਿਗੁਰੂ, ਕਿੱਥੋਂ ਆਏ ਹੋ? ਮੈਂ ਬਲਾਚੌਰ ਤੋਂ ਆਏ। ਬਲਾਚੌਰ ਤੋਂ ਕਿੰਨੇ ਦਿਨ ਹੋ ਗਏ? ਮੈਨੂੰ ਅੱਜ ਹੋ ਗਿਆ ਜੀ 7 ਤਰੀਕ ਨੂੰ ਆਇਆ ਸੀ, ਅੱਜ 7 ਤਰੀਕ ਨੂੰ 1 ਮਹੀਨਾ ਹੋ ਗਿਆ। 1 ਮਹੀਨਾ ਹੋ ਗਿਆ। ਬੈਡ ਸੋਲ ਕਿੱਦਾਂ ਤੁਹਾਡਾ? ਬੈਡ ਸੋਲ ਬਿਲਕੁਲ ਥੋੜ੍ਹਾ ਜਿਹਾ ਰਹਿੰਦਾ ਜੀ, ਬਸ ਬੇਮਲੂਮ ਜਿਹਾ ਜੀ। ਬੈਡ ਸੋਲ ਬਿਲਕੁਲ ਪ੍ਰੋਪਰ ਬਰਾਬਰ ਹੋ ਗਿਆ ਰਿਕਵਰ? ਹਾਂਜੀ। ਕਿਵੇਂ ਮਹਿਸੂਸ ਕਰ ਰਹੇ ਹੋ ਆਪਣੀ ਸੱਟ ਨੂੰ ਲੈ ਕੇ? ਬਹੁਤ ਸੱਟ ਨੂੰ ਬਹੁਤ ਜ਼ਿਆਦਾ ਜੀ, ਮੇਰੇ 3 ਸਾਲ ਹੋ ਗਏ ਮੰਜੇ 'ਤੇ ਪਿਆ ਸੀਗਾ ਜੀ। ਇੱਥੇ ਆ ਕੇ ਮੇਰੇ ਅੱਧ ਨੂੰ ਬਦਲਾਵ ਕਿਆ ਕਿਆ ਆਇਆ? 75% ਮੇਰੀਆਂ ਲੱਤਾਂ ਨੂੰ ਜੀ, ਮੇਰੇ ਬੈਡ ਸੋਲ ਨੂੰ, ਮੇਰੀ ਐਕਸਰਸਾਈਜ਼ ਨੂੰ ਬਹੁਤ ਜ਼ਿਆਦਾ ਬਦਲਾਵ ਆਇਆ ਜੀ। ਕਿਹੜੇ ਕੰਮ ਇੱਦਾਂ ਦੇ ਸੀਗੇ ਜੋ ਤੁਸੀਂ ਪਹਿਲਾਂ ਨਹੀਂ ਕਰ ਪਾ ਰਹੇ ਸੀ, ਹੁਣ ਕਰ ਪਾ ਰਹੇ ਹੋ? ਹਾਂਜੀ, ਇਹ ਐਕਸਰਸਾਈਜ਼ ਕਦੇ ਵੀ ਜ਼ਿੰਦਗੀ ਸੋਚਿਆ ਨਹੀਂ ਸੀਗਾ ਜੀ ਪਿਆ ਕਿ ਕਦੇ ਵਾਕਿਆ ਹੋਊਗਾ, ਐਕਸਰਸਾਈਜ਼ ਕਰਨੀ ਪਊਗੀ। ਅੱਛਾ, ਜਿਹੜੀ ਕਿ ਅੱਜ ਇਸ ਐਕਸਰਸਾਈਜ਼ ਦੇ ਨਾਲ ਮੈਂ ਪ੍ਰੋਪਰ ਬਰਾਬਰ ਹੋਣ ਜਾ ਰਿਹਾ ਹਾਂ। ਅੱਛਾ, 50% ਮੇਰੀ ਮੂਵਮੈਂਟ ਦੁਬਾਰਾ ਵਾਪਸ ਸਰੀਰ ਦੇ ਵਿੱਚ ਆ ਚੁੱਕੀ ਹੈ। 50% ਬਹੁਤ ਜ਼ਿਆਦਾ ਹੁੰਦਾ, ਝੂਠ ਤਾਂ ਨਹੀਂ ਬੋਲ ਰਹੇ? ਨਹੀਂ ਨਹੀਂ, ਦੇਖੋ ਤੁਹਾਡੇ ਸਾਹਮਣੇ ਆ ਜੀ, ਆ ਦੇਖੋ ਜੀ। ਬਹੁਤ ਵਧੀਆ ਵਾਹਿਗੁਰੂ, ਬਹੁਤ ਵਧੀਆ। ਉੱਪਰ ਨੂੰ ਜੀ ਵਾਹਿਗੁਰੂ, ਜੋ ਆਪਾਂ ਦੇਸੀ ਭਾਸ਼ਾ 'ਤੇ ਜਿਵੇਂ ਜਾਣਦੇ ਹਾਂ ਕਿ ਰੀੜ ਦੀ ਹੱਡੀ ਟੁੱਟ ਗਈ ਔਰ ਥੱਲੜਾ ਪਾਸਾ ਸੁੰਨ ਹੋ ਗਿਆ, ਇਹ ਉਹਨਾਂ ਮਰੀਜ਼ਾਂ ਦੀ ਸੇਵਾ ਸਹਿਯੋਗ ਚੱਲ ਰਿਹਾ ਜ਼ਿਲ੍ਹਾ ਮੋਹਾਲੀ ਪਿੰਡ ਮਦਨਹੇੜੀ ਦੇ ਵਿੱਚ। ਤੁਸੀਂ ਸੋਸ਼ਲ ਮੀਡੀਆ 'ਤੇ ਜਾਂ ਗੂਗਲ 'ਤੇ ਲਿਖ ਸਕਦੇ ਹੋ ਸਰਵ ਹਿਊਮੈਨਿਟੀ ਸਰਵ ਗੋਡ, ਔਰ ਸਾਡੇ ਸਾਰੇ ਸੋਸ਼ਲ ਮੀਡੀਆ ਚੈਨਲ ਖੁੱਲ੍ਹ ਜਾਂਦੇ ਆ। ਸੰਗਤ ਨੂੰ ਬੇਨਤੀ ਰਹਿੰਦੀ ਹੈ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰਦੇ ਰਹੋ, ਬਹੁਤ ਜ਼ਰੂਰੀ ਹੈ ਸੇਵਾ ਸਹਿਯੋਗ। ਤੁਹਾਡੇ ਤੱਕ ਵੀ ਵੀਡੀਓ ਪਹੁੰਚਿਆ ਸੀ ਕੋਈ? ਹਾਂਜੀ, ਮੈਂ ਯੂਟਿਊਬ 'ਤੇ ਵੀਡੀਓ ਦੇਖਿਆ ਸੀਗਾ। ਅਤੇ ਫਿਰ ਆਇਓ? ਹਾਂ ਹਾਂਜੀ, ਉਹ ਤੋਂ ਤੁਹਾਡੇ ਨਾਲ ਕਾਲ ਕੀਤੀ ਜੀ, ਤੁਹਾਡੇ ਨਾਲ ਕੰਟੈਕਟ ਕੀਤਾ, ਉਦੋਂ ਬਾਅਦ 'ਚ ਫਿਰ ਮੇਰੇ ਇੱਥੇ ਪਹੁੰਚਿਆ। ਅਤੇ ਬਾਹਰ ਤਾਂ ਲੱਖ ਲੱਖ ਡੇਢ ਡੇਢ ਦੋ ਦੋ ਲੱਖ ਰੁਪਏ ਲੱਗਦੇ, ਇੱਥੇ ਕਿੰਨੇ ਕੁ ਪੈਸੇ ਲੱਗ ਚੁੱਕੇ ਤੁਹਾਡਾ? 100 ਪੈਸਾ ਵੀ ਨਹੀਂ ਲੱਗਿਆ, 100 ਪੈਸਾ ਵੀ ਕੋੜ ਮਾੜਾ ਹੋਟਲ ਲੱਗਿਆ ਹੋਣਾ ਜੀ, 100 ਪੈਸਾ ਵੀ ਨਹੀਂ, 100 ਪੈਸਾ ਵੀ ਜਿਹਨੂੰ ਕਹਿੰਦੇ ਜੀ। ਇਹ ਅਕਾਲ ਪੁਰਖ ਦੀ ਸੰਗਤ ਹੈ ਜੀ, ਜਿਹੜੀ ਸਾਰੀਆਂ ਸੇਵਾਵਾਂ ਰਲ ਮਿਲ ਕੇ ਚਲਾ ਰਹੀ ਹੈ ਜੀ। ਬਿਲਕੁਲ ਐਕਸਪਰਟ ਫਿਜ਼ੀਓਥੈਰੇਪਿਸਟ ਦੇ ਅੰਦਰ ਸਾਰਾ ਇਹ ਫਿਜ਼ੀਓਥੈਰੇਪੀ ਸੈਸ਼ਨ ਚੱਲਦੇ ਨੇ। ਡਾਕਟਰ ਸਾਹਿਬ, ਕਿਆ ਇੰਪਰੂਵਮੈਂਟਸ ਆ ਰਹੀਆਂ ਸਿੰਸ ਦਾ ਡੇ ਆਫ ਜਦੋਂ ਐਡਮਿਟ ਹੋਏ ਸੀ? ਜਦੋਂ ਤੋਂ ਇਹ ਐਡਮਿਟ ਹੋਇਆ ਨਾ ਜੀ, ਇਹਨਾਂ ਦੇ ਬਿਲਕੁਲ ਪਹਿਲੇ ਨਾ ਇਹ ਜਦੋਂ ਘਰ ਸੀਗੇ, ਇਹਨਾਂ ਨੇ 6 to 8 months ਹਾਂਜੀ ਇਹਨਾਂ ਨੇ ਘਰ ਹੋਮ ਦੇ ਵਿੱਚ ਹੋਮ ਵਿਜ਼ਿਟ ਲਈ ਫਿਜ਼ੀਓਥੈਰੇਪਿਸਟ ਬੁਲਾਏ ਸੀਗੇ। ਉਹ ਜਸਟ ਇਹਨਾਂ ਦੀ ਥੋੜ੍ਹੀ ਜਿਹੀ ਪੈਸਿਵ ਮੂਵਮੈਂਟ ਕਰਵਾ ਕੇ ਚਲੇ ਜਾਂਦੇ ਸੀ। ਅੱਛਾ, ਅਤੇ ਬਟ ਹੁਣ ਤੁਸੀਂ ਥੋੜ੍ਹੀ ਦੇਸੀ ਭਾਸ਼ਾ ਦੱਸੋਗੇ ਪੈਸਿਵ ਮੂਵਮੈਂਟ ਜੋ, ਕਿਉਂਕਿ ਘਰਾਂ ਦੇ ਵਿੱਚ ਫਿਜ਼ੀਓਥੈਰੇਪਿਸਟ ਬਹੁਤ ਲੋਕ ਕਰਦੇ ਨੇ ਔਰ ਲੋਕ ਸਮਝਦੇ ਆ ਅਸੀਂ ਠੀਕ ਹੋ ਜਾਵਾਂਗੇ। ਹਾਂਜੀ, ਇਹ ਨਾ ਜਿਵੇਂ ਆਪਾਂ ਕਿਸੇ ਦੇ ਰੀੜ੍ਹ ਦੀ ਹੱਡੀ 'ਤੇ ਸੱਟ ਲੱਗਦੀ ਹੈ ਨਾ, ਹਾਂਜੀ, ਸਭ ਤੋਂ ਪਹਿਲੇ ਮੇਨ ਚੀਜ਼ ਹੁੰਦੀ ਹੈ ਕਿ ਆਪਾਂ ਉਹਨਾਂ ਦੇ ਨਾ ਜਿੰਨੀ ਵੀ ਐਕਟਿਵ ਮੂਵਮੈਂਟ ਹੋ ਰਹੀ ਹੈ ਉਹ ਐਕਟਿਵ ਰੱਖਣੀ ਹੈ, ਅਤੇ ਜਿਹੜੀ ਮੂਵਮੈਂਟ ਨਹੀਂ ਹੋ ਰਹੀ ਉਹ ਆਪਾਂ ਨੇ ਪੈਸਿਵ ਦੇ ਰਾਹੀਂ ਉਹਨੂੰ ਕਰਵਾ ਦੇਣਾ। ਜਿਵੇਂ ਇਹ ਸੀਗੇ ਨਾ ਜੀ, ਇਹ ਪੇਸ਼ੈਂਟ, ਇਹਨਾਂ 'ਤੇ ਜਿਹੜੇ ਹੋਮ ਵਿਜ਼ਿਟ ਲਈ ਫਿਜ਼ੀਓਥੈਰੇਪਿਸਟ ਆਉਂਦੇ ਸੀਗੇ, ਉਹਨਾਂ ਨੇ ਜਸਟ ਕੀ ਕਰਨਾ, ਐਂਕਲ ਟੋਜ਼ ਦੀ ਮੂਵਮੈਂਟ
ਅਤੇ ਇਹ ਫਲੈਕਸ਼ਨ ਐਕਸਟੈਂਸ਼ਨ, ਇਹਨੂੰ ਮੋੜਨੇ ਦੇ ਵਿੱਚ ਸਾਡੀ ਲੈਂਗੁਏਜ ਦੇ ਫਲੈਕਸ਼ਨ ਐਕਸਟੈਂਸ਼ਨ ਕਹਿੰਦੇ ਆ। ਅੱਛਾ। ਅਤੇ ਬਸ ਇੱਦਾਂ ਮੋੜ ਕੇ ਇਹ ਪੈਰਾਂ ਦੀ ਕਰਵਾ ਕੇ ਥੋੜ੍ਹਾ ਜਿਹਾ ਕੁ ਇੱਥੇ ਮਾਲਿਸ਼ ਕਰਕੇ ਫਿਰ ਉਹਨਾਂ ਨੇ ਚਲੇ ਜਾਣਾ ਅਤੇ 600-700 ਰੁਪਇਆ ਕੁਛ ਇੱਦਾਂ ਦੱਸ ਰਹੇ ਸੀਗੇ ਉਹ ਲੈ ਲੈਣਾ। ਬਟ ਜੇ ਅਗਰ ਇਹਨਾਂ ਦੀ ਐਗਜ਼ਾਮੀਨੇਸ਼ਨ ਕਰੀਏ, ਡੀਪ ਐਗਜ਼ਾਮੀਨੇਸ਼ਨ ਕਰੀਏ, ਤਾਂ ਉਸਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਕਿ ਇਹਨਾਂ ਦੇ ਕੁਛ ਕੁਛ ਮਸਲ ਐਕਟਿਵ ਸੀਗੇ ਜੀ। ਅੱਛਾ। ਅਗਰ ਇਹ ਕੁਛ ਦੇਰ ਹੋਰ 6 ਮਹੀਨੇ ਹੋਰ ਇਹੀ ਐਕਟਿਵ ਮਸਲ ਨੂੰ ਪੈਸਿਵ ਕਰਵਾਉਂਦੇ ਰਹਿੰਦੇ, ਇਹਨਾਂ ਦੀ ਜਿਹੜੀ ਐਕਟੀਵੇਸ਼ਨ ਸੀਗੀ ਮਸਲ ਦੀ ਉਹ ਸਾਰੀ ਡਾਊਨ ਹੋ ਜਾਂਦੀ ਅਤੇ ਸਾਰਾ ਉਹ ਵੀ ਚਲੇ ਜਾਣੀ, ਉਹ ਵੀ ਚਲੇ ਜਾਣੀ ਸੀਗੀ ਜੀ, ਬਿਲਕੁਲ ਖਤਮ ਹੋ ਜਾਣੀ ਸੀਗੀ। ਤਾਂ ਚਲੋ ਕਹਿ ਸਕਦੇ ਹੋ ਕਿ ਵੀਡੀਓ ਸ਼ੇਅਰ ਕਰੇ ਤੋਂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਇੱਥੇ ਆ ਗਏ ਅਤੇ ਫਿਰ ਇਹਨਾਂ ਦੇ ਜਿਹੜੇ ਐਕਟਿਵ ਸੀਗੇ ਮਸਲ ਉਹਨਾਂ ਦੀ ਐਕਟਿਵ ਮੂਵਮੈਂਟ ਮੈਂ ਖੁਦ ਕਰਵਾਈ ਹੈ ਅਤੇ ਇਹ ਕਹਿੰਦੇ ਕਿ ਇੱਦਾਂ ਦੀ ਕਦੇ ਕਿਸੇ ਨੇ ਕਰਵਾਈ ਹੀ ਨਹੀਂ। ਸ਼ੁਕਰ। ਫਸਟ ਟਾਈਮ ਇੱਥੇ ਹੋਇਆ ਜੀ ਇਹ ਟ੍ਰੀਟਮੈਂਟ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਾਫ਼ੀ ਜ਼ਿਆਦਾ ਜ਼ੋਰ ਲਗਾਉਂਦੇ ਹੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਮੂਵਮੈਂਟ ਕਰਵਾ ਕੇ ਜੀ। ਲੱਤ ਸਿੱਧੀ ਕਰੋ ਜੀ ਤੁਸੀਂ ਆਪਣੀ, ਖੁਦ ਕਰ ਰਹੇ, ਇੱਕ ਪੂਰਾ ਜ਼ੋਰ ਲਗਾ ਰਹੇ। ਅੱਛਾ, ਚਲੋ ਦੁਬਾਰਾ ਕਰਕੇ ਦਿਖਾਓ, ਪੂਰਾ ਜ਼ੋਰ ਲਗਾਓ। ਹਾਂਜੀ, ਇਹਦੇ ਨਾਲ ਜਿਹੜੇ ਪੱਟ ਦੇ ਅੱਗੇ ਦੇ ਮਸਲ ਹੈ ਉਹਨੂੰ ਕੁਆਡਰੀਸੈਪਸ ਕਹਿੰਦੇ ਆ, ਉਹ ਕੁਆਡਰੀਸੈਪਸ ਐਕਟੀਵੇਟ ਹੋ ਰਿਹਾ। ਕੁਆਡਰੀਸੈਪਸ ਐਕਟੀਵੇਟ ਇਹ ਫਰਦਰ ਆਉਣ ਵਾਲੇ ਟਾਈਮ 'ਚ ਹੋਰ ਵਧੇਗਾ, ਬਹੁਤ ਜ਼ਿਆਦਾ ਵਧੇਗਾ ਜੀ। ਬਸ ਇੰਨਾ ਕਹਿ ਕੇ ਇਹ ਟ੍ਰੀਟਮੈਂਟ ਕਰਵਾਉਂਦੇ ਰਹਿਣ ਤਾਂ ਫਿਰ ਬਿਲਕੁਲ ਸਹੀ ਹੋ ਜਾਣਗੇ ਜੀ, 100% ਰਿਕਵਰੀ ਹੋ ਸਕਦੀ ਹੈ ਜੀ। ਹੋ ਸਕਦੀ, ਪੋਸੀਬਿਲਿਟੀ ਹੈ, ਪੋਸੀਬਲ ਹੈ, ਨੀਸ ਤੋਂ ਉੱਪਰ ਉੱਪਰ ਇਹਨਾਂ ਦੀ 100% ਰਿਕਵਰੀ ਹੋ ਸਕਦੀ ਹੈ ਜੀ। ਅੱਛਾ ਜੀ, ਨੀਸ ਤੋਂ ਨੀਚੇ ਹਜੇ ਇਹਨਾਂ ਦੇ ਮਸਲ ਐਕਟੀਵੇਟ ਨਹੀਂ ਹੋਏ ਜੀ, ਜਦੋਂ ਇਹ ਸਿਟਿੰਗ ਪੋਜੀਸ਼ਨ ਦੇ ਵਿੱਚ ਆਏਗੇ ਤੇ ਥੋੜ੍ਹਾ ਜਿਹਾ ਮਸਲਸ ਨੂੰ ਇਹਨੂੰ ਵੀ ਇਹਨਾਂ ਦਾ ਵੀ ਵਰਕਆਊਟ ਹਜੇ ਚੱਲਣਾ ਹੈ ਜੀ, ਤੇ ਫਿਰ ਇਹ ਵੀ ਐਕਟੀਵੇਟ ਹੋ ਗਏ ਤਾਂ ਫਿਰ ਇਹਨਾਂ ਦੀ 100% ਰਿਕਵਰੀ ਹੋ ਜੂਗੀ ਜੀ, ਫਿਰ ਹਾਲ ਨੀਸ ਤੋਂ ਉੱਪਰ ਇਹਨਾਂ ਦੀ 100% ਹੋ ਜੂਗੀ ਜੀ। ਬਹੁਤ ਸ਼ੁਕਰੀਆ ਸਮਝਾਉਣ ਲਈ, ਥੋੜਾ ਫਰਕ ਸਮਝ ਆਇਆ ਉੱਥੇ ਕਿਆ ਹੋ ਰਿਹਾ ਸੀ ਇੱਧਰ ਕਿਆ ਹੋ ਰਿਹਾ। ਹਾਂਜੀ ਹਾਂਜੀ, ਘਰਾਂ ਤਾਂ ਜੀ ਅਸੀਂ ਡਾਕਟਰ ਸਾਹਿਬ ਜਿੱਦਾਂ ਕਹਿ ਰਹੇ ਫਿਜ਼ੀਓਥੈਰੇਪੀ ਲਾਉਂਦੇ ਸੀ, ਬਸ ਆਪਣਾ ਉਹ ਲਾਉਂਦੇ ਸੀਗੇ ਜੀ, ਬੱਚੇ ਕਰਕੇ ਚੱਲ। ਤੁਹਾਨੂੰ ਪਤਾ ਹਰੇਕ ਜਿਹਦੀ ਰੀੜ ਦੀ ਹੱਡੀ ਟੁੱਟਦੀ ਆ ਉਹ ਇਹੀ ਗਲਤੀ ਕਰਦਾ। ਹਾਂਜੀ ਹਾਂਜੀ, ਸਾਰੇ ਗਲਤੀ ਕਰਦੇ ਜੀ, ਕਿਸੇ ਨੂੰ ਨਹੀਂ ਪਤਾ ਸੀਗਾ ਜੀ। ਹਾਂਜੀ, ਨਾ ਪਤਾ ਹੋਣ ਦੇ ਬਾਵਜੂਦ ਅਸੀਂ 3 ਸਾਲ ਘੱਟ ਤੋਂ ਘੱਟ 10 ਲੱਖ ਰੁਪਇਆ ਹੋਸਪਿਟਲ ਦੇ ਵਿੱਚ ਮੈਂ 10 ਲੱਖ ਇੱਦਾਂ ਹੀ ਖਰਾਬ ਹੋ ਗਿਆ, ਬਰਬਾਦ ਕਰ ਚੁੱਕੇ ਜੀ, ਅਤੇ ਮੈਨੂੰ ਨਾ ਹੀ ਲੈਟਰਿੰਗ ਦਾ ਪਤਾ ਲੱਗਦਾ ਸੀ। ਹੁਣ ਮੈਂ ਹਫ਼ਤਾ ਰੋਜ਼ ਤੋਂ ਆਪਣੇ ਆਪ ਆਟੋਮੈਟਿਕਲੀ ਸਵੇਰੇ ਲੈਟਰਿੰਗ ਕਰਦਾ ਜੀ। ਹੁਣ ਕਲੋਕ ਸੈੱਟ ਕਰਨੀ ਆ ਗਈ, ਆਪਣੇ ਆਪ ਕਰ ਰਹੇ ਹੋ? ਆਪਣੇ ਆਪ ਹਲੇ ਬੈਠਦੇ ਹੋ? ਬੈਠਦੇ ਹਾਂ। ਹਾਂ, ਮੁੜ ਕੇ ਤਾਂ ਤੁਸੀਂ ਆਪਣੀ ਸੀਟ 'ਤੇ ਆਰਾਮ ਨਾਲ ਆਪ ਕਰਕੇ ਆਉਂਗੇ? ਕੋਈ ਕੁਛ ਨਹੀਂ ਖਾਂਦਾ ਜੀ, ਕੋਈ ਤੇਲ ਨਹੀਂ ਲਾਉਂਦਾ, ਕੋਈ ਵੀ ਕੁਛ ਨਹੀਂ ਕਰਦਾ। ਅੱਛਾ, ਪਹਿਲਾਂ ਇਹ ਸਭ ਕੁਛ ਕਰਦੇ ਸੀ? ਪਹਿਲਾਂ ਮੈਂ ਦਵਾਈ ਖਾਂਦਾ ਸੀਗਾ ਜੀ, ਦਵਾਈ ਨਾਲ ਆਉਂਦੀ ਸੀ ਲੈਟਰਿੰਗ। ਅੱਛਾ, ਹੁਣ ਆਪ ਆ ਰਹੀ ਹੈ? ਆਪਣੇ ਆਪ ਆ ਰਹੀ ਹੈ। ਜਦ ਤੁਹਾਡੀ ਕਲੋਕ ਸੈੱਟ ਕਰਕੇ ਆਪਣੇ ਹਿਸਾਬ ਨਾਲ ਕਰ ਰਹੇ ਹੋ? ਜੀ ਹਾਂਜੀ ਹਾਂਜੀ। ਹਲੇ ਜਦ ਬੈਡ ਸੋਰ 100% ਠੀਕ ਹੋ ਜਾਏਗਾ, ਤੁਸੀਂ ਸੀਟ 'ਤੇ ਆ ਜਾਓਗੇ, ਫਿਰ ਤਾਂ ਤੁਸੀਂ ਦੇਖ ਰਹੇ ਹੋ ਸ਼ੇਰ ਸਿੰਘ ਵਰਗੇ ਹੋਰ, ਬਾਕੀ ਆਪਣੇ ਆਪ ਕਰਦੇ ਸਾਰਾ ਕੁਛ, ਹੈ ਨਾ। ਸੋ ਬਹੁਤ ਸ਼ੁਕਰ ਹੈ ਸਾਹਿਬ ਬਣਾਉਂਦੇ, ਇਹਦੇ ਐਕਸਰਸਾਈਜ਼ ਜ਼ਰੂਰੀ ਹੈ ਜੀ, ਜਿੱਦਾਂ ਡਾਕਟਰ ਸਾਹਿਬ ਹੁਣੀ ਐਕਸਰਸਾਈਜ਼ ਦੱਸਦੇ ਹੈ, ਐਕਸਰਸਾਈਜ਼ ਜ਼ਰੂਰ ਕਰੋ, ਇਹ ਨਹੀਂ ਹੈ ਵੀ ਇੱਥੇ ਆ ਕੇ ਸੌਣਾ ਜਾਂ ਪੈਣਾ ਜੀ। ਸਭ ਤੋਂ ਜ਼ਰੂਰੀ ਐਕਸਰਸਾਈਜ਼ ਜਿੱਦਾਂ ਸਮਝਾ ਕੇ ਜਾਂਦੇ ਬਾਅਦ 'ਚ ਵੀ ਕਰੋ, ਇਹ ਨਹੀਂ ਹੈ ਵੀ ਖਾ ਕੇ ਰੋਟੀ ਸੌਂ ਗਏ ਜੀ ਫਿਰ ਨਹੀਂ ਮਸਲ ਚੱਲਣੇ, ਕੁਛ ਵੀ ਚੱਲਣਾ ਜੀ, ਐਕਸਰਸਾਈਜ਼ ਜ਼ਰੂਰੀ ਹੈ ਜਿੱਦਾਂ ਡਾਕਟਰ ਸਾਹਿਬ ਹੁਣੀ ਕਹਿਣ। 20% 50% ਤੁਸੀਂ ਕੋਸ਼ਿਸ਼ ਕਰੋ, ਕਰਨ ਦੇ ਬਾਵਜੂਦ ਹੀ ਤੁਹਾਨੂੰ ਕੁਛ ਮਿਲੇਗਾ। ਸ਼ੁਕਰ ਸ਼ੁਕਰ, ਧੰਨਵਾਦ, ਥੈਂਕ ਯੂ ਮਿਹਰਬਾਨੀ ਵਾਹਿਗੁਰੂ। ਸੋ ਸੰਗਤ ਜੀ, ਇਹ ਤੁਹਾਡੇ ਵੀਡੀਓ ਸ਼ੇਅਰ ਕਰਨੇ ਬਹੁਤ ਜ਼ਰੂਰੀ ਹੈ, ਤਾਂ ਹੀ ਲੋਕਾਂ ਦੀ ਜ਼ਿੰਦਗੀਆਂ ਬਚਾਈ ਜਾ ਰਹੀਆਂ ਔਰ ਬਦਲ ਰਹੀਆਂ ਨੇ, ਹੈ ਨਾ। ਇਹ ਬਹੁਤ ਜ਼ਰੂਰੀ ਸੇਵਾ ਜੋ ਤੁਸੀਂ ਕਰਨੀ ਹੈ ਨਾ, ਜੋ ਅਸੀਂ ਇਕੱਠੇ ਹੋ ਕੇ ਸੰਗਤ ਰੂਪ 'ਚ ਇੱਥੇ ਹੀ ਕਰ ਪਾ ਰਹੇ ਹੋ ਤਾਂ ਕਰ ਹੀ ਰਹੇ ਹੋ, ਉਸ ਤੋਂ ਬਾਅਦ ਤੁਸੀਂ ਆਪਣਾ ਔਨਲਾਈਨ ਸੇਵਾ ਸਹਿਯੋਗ ਜ਼ਰੂਰ ਕਰਦੇ ਰਹੇ ਹੋ। ਡਾਕਟਰ ਸਾਹਿਬ, ਇਹ ਕਿਆ ਕਰ ਰਹੇ ਹੋ? ਇਹਨਾਂ ਦਾ ਜੀ ਜਿਹੜਾ ਹੈਂਡ ਹੈ ਨਾ ਜੀ, ਇਹਨੂੰ ਸਾਡੇ ਲੈਂਗੁਏਜ ਦੇ ਵਿੱਚ ਕਲੋ ਹੈਂਡ ਕਹਿੰਦੇ ਆ ਜੀ। ਅੱਛਾ। ਇਹ ਜਦੋਂ
ਸੀ ਲੈਵਲ ਦੀ ਇੰਜਰੀ ਹੋ ਜਾਵੇ, ਜੇ C4 C5 C6 C7 ਹਾਂਜੀ ਇਸ ਲੈਵਲ ਦੇ ਵਿੱਚ ਅਗਰ ਇੰਜਰੀ ਹੋ ਜਾਵੇ ਨਾ ਜੀ, ਤਾਂ ਅਲਨਰ ਨਰਵ ਜ਼ਿਆਦਾ ਡੈਮੇਜ ਹੋ ਜਾਂਦੇ ਆ ਜੀ, ਉਹਦੇ ਕਰਕੇ ਹੱਥ ਦੀ ਮੂਵਮੈਂਟ ਇਹ ਹੋ ਜਾਂਦੀ ਹੈ ਜੀ, ਇੱਥੇ ਹੱਥ ਫਿਕਸ ਹੋ ਜਾਂਦਾ। ਇਹਨੂੰ ਖੋਲ੍ਹਣ ਦੇ ਲਈ ਇਹ ਆਪਾਂ ਇਹ ਲਗਾ ਰਹੇ ਹਾਂ, ਸਪਲਿੰਟ ਹੈ ਜੀ, ਕੋਕਅਪ ਸਪਲਿੰਟ ਕਹਿੰਦੇ ਹਾਂ ਜੀ ਇਹਨੂੰ, ਸਪਲਿੰਟ ਲਗਾ ਰਹੇ ਹਾਂ ਜੀ, ਤਾਂ ਕਿ ਇਹਦੇ ਕੁਛ ਦੇਰ ਲਈ ਇੱਦਾਂ ਪੁਜੀਸ਼ਨਿੰਗ ਰਹੇ। ਪੁਜੀਸ਼ਨਿੰਗ ਕੁਛ ਟਾਈਮ ਜਿਵੇਂ 1 ਘੰਟਾ ਲਗਾਉਣਾ ਹੈ, ਫਿਰ ਹੌਲੀ ਹੌਲੀ ਇਨਕਰੀਜ਼ ਕਰਦੇ ਜਾਣਾ ਜੀ, ਗ੍ਰੈਜੁਅਲੀ ਟਾਈਮ ਇਹਨੂੰ ਇਨਕਰੀਜ਼ ਕਰਨਾ ਜੀ, ਫਿਰ ਇਹਨਾਂ ਦਾ ਹੱਥ ਜਿਹੜਾ ਉਹ ਬਿਲਕੁਲ ਸਿੱਧਾ ਹੋ ਜਾਏਗਾ ਜੀ, ਕਿਉਂਕਿ ਇਹਨਾਂ ਦੇ ਜਿਹੜੀ ਸੀ ਲੈਵਲ ਇੰਜਰੀ ਹੈ ਨਾ ਜੀ, ਉਸਦੇ ਵਿੱਚ ਲੈਗਸ ਤੇ ਬਿਲਕੁਲ ਰੁਕ ਜਾਂਦੀ ਆ, ਹੱਥਾਂ ਦੇ ਵਿੱਚ ਵੀ ਇੰਪੈਕਟ ਆਉਂਦਾ ਜੀ ਉਹਦਾ, ਕਿਉਂਕਿ ਜੋ ਸਰਵਾਈਕਲ ਰੀਜਨ ਹੈ ਉਹ ਆਪਣੀ ਅਪਰ ਬੋਡੀ ਨੂੰ, ਅਪਰ ਜੋ ਲਿਮਸ ਹੈ ਜੀ, ਦੋਨੋਂ ਬਾਹਾਂ ਨੇ ਉਹਨਾਂ ਨੂੰ ਸਪਲਾਈ ਕਰਦੀ ਆ ਜੀ ਨਰਵਸ ਉੱਥੇ ਤੋਂ, ਅਗਰ ਉਹਨਾਂ ਦਾ ਲਿੰਕ ਟੁੱਟ ਜਾਏ ਤਾਂ ਫਿਰ ਦੋਨੋਂ ਹੱਥ ਵੀ ਰੁਕ ਜਾਂਦੇ ਨੇ ਸੀ ਲੈਵਲ ਇੰਜਰੀ ਦੇ ਵਿੱਚ। ਪਰ ਜਿਹਦੇ ਹੱਥ ਵੀ ਰੁਕ ਗਏ, ਲੱਤਾਂ ਵੀ ਰੁਕ ਗਈਆਂ, ਸਭ ਤੋਂ ਪਹਿਲੇ ਉਹਦੇ ਅਗਰ ਹੱਥ ਚੱਲ ਜਾਣ ਤਾਂ ਉਹ ਸਭ ਤੋਂ ਵਧੀਆ ਹੁੰਦਾ ਜੀ, ਉਹਦੇ ਕੋਸ਼ਿਸ਼ ਕਰਨੀ ਆ ਪੇਸ਼ੈਂਟ ਦੇ ਹੱਥ ਚੱਲ ਜਾਣ, ਅਤੇ ਫਿਰ ਜਦੋਂ ਇਹਦੇ ਹੱਥ ਚੱਲ ਗਏ ਜੀ, ਬੈਲੈਂਸਿੰਗ ਔਰ ਲੋਅਰ ਲਿਮਸ ਦੀ ਐਕਸਰਸਾਈਜ਼ ਹੱਥਾਂ ਦੀ ਮਦਦ ਦੇ ਨਾਲ ਜ਼ਿਆਦਾ ਜਲਦੀ ਹੁੰਦੀ ਹੈ ਜੀ। ਅੱਛਾ, ਜਿਵੇਂ ਕਿਤੇ ਆਪਾਂ ਸਟੈਂਡਿੰਗ ਕਰਨੀ ਹੈ ਅਤੇ ਅਗਰ ਇਹਨਾਂ ਦੇ ਹੱਥਾਂ ਦੇ ਵਿੱਚ ਗ੍ਰਿਪ ਹੋਏਗਾ, ਹਾਂਜੀ, ਇਹ ਪਕੜਨਗੇ, ਵੋਕਰ ਪਕੜਨਗੇ, ਜਾਂ ਆਪਾਂ ਪੈਰਲਲ ਬਾਰ ਪਕੜਾਉਂਦੇ ਹਾਂ ਸਾਈਡ ਦੇ ਵਿੱਚ, ਉਹ ਪਕੜਨਗੇ, ਅਤੇ ਫਿਰ ਇਹਨਾਂ ਦੇ ਲੋਅਰ ਲਿਮਸ ਦੇ ਵਿੱਚ ਵੇਟ ਬੇਅਰਿੰਗ ਐਕਸਰਸਾਈਜ਼ ਆਪੇ ਕਰਵਾ ਸਕਦੇ ਹਾਂ। ਅਗਰ ਹੱਥ ਹੀ ਨਾ ਚੱਲੇ ਤਾਂ ਫਿਰ ਗ੍ਰਿਪਿੰਗ ਨਹੀਂ ਹੋਏਗੀ, ਪਕੜ ਨਹੀਂ ਸਕਣਗੇ, ਤਾਂ ਫਿਰ ਲੋਅਰ ਲਿਮਸ ਦੀ ਐਕਸਰਸਾਈਜ਼ ਕਰਾਉਣਾ ਬੜਾ ਮੁਸ਼ਕਿਲ ਹੋ ਜਾਂਦਾ। ਸ਼ੁਕਰ ਹੈ, ਸ਼ੁਕਰ ਜੀ, ਬਹੁਤ ਸ਼ੁਕਰ ਜੀ, ਬਹੁਤ ਧੰਨਵਾਦ ਜਾਣਕਾਰੀਆਂ ਦੇਣ ਲਈ। ਠੀਕ ਹੋ ਭਾਈ ਸਾਹਿਬ? ਅੱਛਾ, ਸ਼ੁਕਰ ਜੀ, ਸ਼ੁਕਰ। ਸੋ ਧੰਨਵਾਦ ਜੀ ਸੰਗਤ ਜੀ, ਇਹ ਸਾਰੀ ਸੇਵਾਵਾਂ ਲਗਾਤਾਰ ਚੱਲ ਰਹੀਆਂ। SHSG ਕੇਅਰ ਸੈਂਟਰ ਮਦਰ ਹੈਡੀ ਖੜ੍ਹੇ ਹਾਂ ਜ਼ਿਲ੍ਹਾ ਮੋਹਾਲੀ ਦੇ ਵਿੱਚ, ਜਿੱਥੇ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਸੇਵਾਵਾਂ ਨਿਸ਼ੁਲਕ ਚੱਲਦੀਆਂ ਨੇ। ਕਿਸੇ ਵੀ ਸੇਵਾ ਦਾ ਨਾ ਖਾਣ ਪੀਣ ਰਹਿਣ ਦਾ ਕਿਸੇ ਵੀ ਤਰੀਕੇ ਦਾ ਪੈਸਾ ਨਹੀਂ ਲਿਆ ਜਾਂਦਾ, ਇਹ ਸੰਗਤ ਰੂਪ ਦੇ ਵਿੱਚ ਅਕਾਲ ਪੁਰਖ ਦੀ ਸੰਗਤ ਚਲਾ ਰਹੀ ਹੈ। ਸੋ ਕੱਲ੍ਹ ਵੀ ਪੇਸ਼ੈਂਟਸ ਕਾਫੀ ਆਏ, ਕੱਲ੍ਹ ਆਏ ਨੇ, ਹੁਣ ਵੀ ਆ ਰਹੇ ਨੇ। ਸ਼ੇਰ ਸਿੰਘ ਕਿਆ ਕਰ ਰਹੇ ਹੋ? ਸਰ ਵਧੀਆ ਵਧੀਆ ਵਾਹਿਗੁਰੂ। ਹੋਰ ਠੀਕ ਹੋ? ਕਿਆ ਨਾਮ ਹੈ ਵੀਰ ਜੀ ਆਪਣਾ? ਸਤਨਾਮ ਸਿੰਘ। ਸਤਨਾਮ ਸਿੰਘ, ਹਾਂ ਹਾਂਜੀ, ਕਿੱਥੋਂ ਆਏ ਹੋ? ਤਰਨ ਤਾਰਨ ਸਾਹਿਬ ਤੋਂ, ਝਬਾਲ ਪਿੰਡ ਤੋਂ। ਝਬਾਲ ਪਿੰਡ ਤੋਂ, ਹਾਂ। ਕਿੰਨੇ ਟਾਈਮ ਕਮਰੇ 'ਚ ਸੀਗੇ ਬੰਦ? ਹਾਂਜੀ, ਮੈਂ 3 ਸਾਲ ਤੋਂ। 3 ਸਾਲ ਤੋਂ, ਹਾਂ ਹਾਂਜੀ। ਓਕੇ, ਹੁਣ ਕਿਵੇਂ ਹਾਲਾਤ? ਹਾਂਜੀ, ਅੱਗੇ ਨੂੰ ਠੀਕ ਹੈ ਜੀ। ਕਿਆ ਫਰਕ ਕਿਆ ਪਿਆ? ਹਾਂਜੀ, ਫਰਕ ਪਿਆ ਹਾਂਜੀ। ਇੱਥੇ ਆ ਕੇ ਕਿਆ ਫਰਕ ਪਿਆ? ਫਰਕ ਇਹ ਹੀ ਪਈ, ਜ਼ਖਮ ਥੋੜ੍ਹੇ ਅੱਗੇ ਨੂੰ ਠੀਕ ਹੈ, ਅੱਗੇ ਰੀਸ਼ਾ ਵਗਦਾ ਸੀ, ਹੁਣ ਖੂਨ ਦੇ ਵਿੱਚ ਤਬਦੀਲ ਹੋ ਗਿਆ, ਖੂਨ ਸਰਕਲ ਕਰੇਗਾ ਅਤੇ ਆਪੇ ਆਰਾਮ ਵੀ ਆਏਗਾ। ਅੱਛਾ ਹਾਂਜੀ। 10 ਸਾਲ ਤੁਸੀਂ ਬਾਬਾ ਬੁੱਢਾ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕੀਤੀ ਹੈ ਜੀ? ਡਿਊਟੀ ਕੀਤੀ ਹੈ ਨਾ? ਹਾਂਜੀ, ਸ਼ੁਕਰ ਸ਼ੁਕਰ। ਹੋ ਵਾਹਿਗੁਰੂ। ਸੋ ਸੰਗਤ ਜੀ, ਸੇਵਾਵਾਂ ਸਾਰੀ ਸੇਵਾਵਾਂ ਚੱਲਦੀਆਂ ਨੇ। ਕਿਆ ਹਾਲ ਚਾਲ ਨੇ ਜੀ? ਠੀਕ ਚੱਲ ਰਿਹਾ? ਹਾਂਜੀ, ਆ ਫੜਿਓ। ਵਾਹਿਗੁਰੂ, ਤੁਹਾਡੀ ਸੇਵਾ ਬਹੁਤ ਜ਼ਰੂਰੀ ਹੈ, ਔਨਲਾਈਨ ਸ਼ੇਅਰ ਕਰਨਾ। ਇਹ ਵੀ ਸਾਰੇ ਜਿਹੜੇ ਪੇਸ਼ੈਂਟ ਨੇ ਤੁਸੀਂ ਔਨਲਾਈਨ ਵੀਡੀਓ ਸ਼ੇਅਰ ਕੀਤੇ ਸੀ, ਪਹੁੰਚੇ ਸੀਗੇ, ਤਾਂ ਇਹ ਇੱਥੇ ਸੇਵਾ ਦਾ ਲਾਭ ਉਠਾਉਣਾ ਪਏ ਹੈ। SHSG ਕੇਅਰ ਸੈਂਟਰ ਪਿੰਡ ਮਦਨ ਹੇੜੀ ਰੋਡ 'ਤੇ ਪੈਂਦਾ, ਬਿਲਕੁਲ ਜ਼ਿਲ੍ਹਾ ਮੋਹਾਲੀ ਦੇ ਵਿੱਚ, ਖਰੜ ਦੇ ਲਾਗੇ ਪੈਂਦਾ। ਇੱਥੇ ਸਾਰੀ ਸੇਵਾਵਾਂ ਅਕਾਲ ਪੁਰਖ ਦੀ ਸੰਗਤ ਵੱਲੋਂ ਟੋਟਲੀ ਫਰੀ ਆਫ ਕੋਸਟ, ਬਿਨਾਂ ਪੈਸੇ ਤੋਂ ਚਲਾਈ ਜਾਂਦੀਆਂ। ਤੁਹਾਡੀ ਸੇਵਾ ਸਹਿਯੋਗ ਬਹੁਤ ਜ਼ਰੂਰੀ ਹੈ। ਵੀਡੀਓ ਸ਼ੇਅਰ ਕਰਨਾ, ਤੁਹਾਨੂੰ ਇਹ ਵਟਸਐਪ 'ਤੇ ਮਿਲ ਰਿਹਾ, ਫੇਸਬੁੱਕ 'ਤੇ ਮਿਲ ਰਿਹਾ, ਇੰਸਟਾਗ੍ਰਾਮ ਜਾਂ ਯੂਟਿਊਬ 'ਤੇ ਮਿਲ ਰਿਹਾ, ਪਲੀਜ਼ ਇਸ ਗੱਲ ਨੂੰ ਸਮਝਿਓ, ਤੁਹਾਡੇ ਵੀਡੀਓ ਸ਼ੇਅਰ ਕਰਨੇ ਬਹੁਤ ਜ਼ਰੂਰੀ ਹੈ। ਤੁਸੀਂ ਸਾਨੂੰ ਜੇ ਲੱਭਣਾ ਚਾਹੁੰਦੇ ਹੋ, ਬਾਕੀ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਸਾਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ, ਆਪਣੇ ਆਪ 'ਚ ਬਹੁਤ ਜ਼ਰੂਰੀ ਹੈ। ਤੁਸੀਂ ਸਰਵ ਹਿਊਮੈਨਿਟੀ ਸਰਵ ਗੋਡ ਲਿਖੋਗੇ ਨਾ,
ਸਰਵ ਹਿਊਮੈਨਿਟੀ ਸਰਵ ਗੋਡ, ਗੂਗਲ 'ਤੇ ਲਿਖੋਗੇ ਸਾਡਾ ਸਾਰਾ ਵੇਰਵਾ ਖੁੱਲ੍ਹ ਜਾਂਦਾ। ਠੀਕ ਹੈ ਜੀ, ਬਹੁਤ ਸਾਰੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਤੁਸੀਂ ਸਿੱਧਾ ਸਹਿਯੋਗ ਪਾ ਸਕਦੇ ਹੋ, ਆਪਣੇ ਸ਼ੇਅਰ ਦੀ ਕੀਮਤ ਔਰ ਵੈਲਿਊ ਜ਼ਰੂਰ ਸਮਝਿਓ। ਬਹੁਤ ਬਹੁਤ ਸ਼ੁਕਰੀਆ ਜੀ।